है ऑस्ट्रेलिया द नंबर वन रेडियो स्टेशन रेडियो हांजी रेडियो हांजी। सत श्री अकाल, आदाब, सलाम, नमस्ते। मैं तुहाड़ी दोस्त जैस्मिन प्रोग्राम लेके हाजिर हाँ रियलिटी ऑफ लाइफ विद दीपिका जी। सत श्री अकाल दीपिका जी, थोड़ा बहुत बहुत स्वागत है। सत श्री अकाल जैस्मिन जी, सत श्री अकाल सारे श्रोतिया नू। मैंने कहांगी बुधवार मिठी मिठी शाम। एग्जैक्टली दीपिका जी, मैं तो खुद बहुत वेट कर दी हूँ। सब तो मेन चीज पता की होंगी है इस प्रोग्राम में वेट करने, मैं साढ़े ना बड़े बड़े पर्सनल फ्रेंड्स आ जड़े वो भी सुनते हैं, तो हमेशा ना बड़े एक्साइटेड होंगे कि असी भी ना सवाल पूछिए। आई डोंट नो कि क्यों उन्होंने एक हैजीटेशन होंगी है कि नहीं, है ना। मैंने बड़ी बड़ी पर्सनल भी मिलते हैं ना, कहेंगे असी प्रोग्राम सुनते सी साड़ा दिल किया कि असी भी फटाफट सवाल पूछिए, तो मैं तुम मैसेज कर देंगे है ना, तो वह हैजीटेशन फील कर दिया। पर मैं इतने अपने सारे स्रोतियां कहंगी कि तुम्हारी प्राइवेसी की बहुत बहुत ज्यादा ख्याल रखा जाता है, कि तुम्हारी पर्सनल इन्फॉर्मेशन बिल्कुल बहुत ज्यादा ख्याल रखा जाता है। तुहानू इस करके कोई भी टेंशन लैन की लोड़ नहीं है कि थोड़ा सवाल असी शायद नाम लवांगे या डिस्कलोज किया जाएगा। इनफैक्ट इत्थे भी जड़े थोड़े सवाल हुंदे आ सिर्फ वो साढ़े दो जणियां कोले या एक थर्ड परसन कोले एक्सेस हुंदा, उस अलावा किसी कोले थोड़ी इनफॉर्मेशन डिस्कलोज नहीं हुंदी। तो तुसी बिल्कुल बेझिझक अपने सवाल भेज सकते हो। तुसी रेडियो दे पेज ते अगर नहीं भेजना चाहते, तुसी दीपिका जी नूं ईमेल कर सकते हो। दीपिका जी अपनी ईमेल बोल दो, info@powerfulmind.com.au। पावरफुल माइंड दे अगे एस नहीं हैगा, इट्स powerfulmind.com.au। ते जैस्मिन जी, असीं कदी वी इत्थे किसी भी सवाल पुछण वाले स्रोते दा नां नहीं लवांगे। योर प्राइवेसी इज आवर प्राइम कंसर्न जी। साडा इत्थे सिर्फ एक एम हैगा जी, मिल जुल के असीं तुहाडे किसी भी मसले दा हल लब सकीए। That is all we are sitting here for. जी बिल्कुल, ना इत्थे किसी नूं जज करन लई बैठे हां, हां जी, ना मजा we can't understand what your situation is because we're not walking in your shoes. बिल्कुल बिल्कुल, ते तुसी अपने सवाल भेज सकते हो। ते असी अपने चलदे कुछ स्रोतियां ने सानू सवाल भेजे सी। दीपिका जी पहले सवाल ही रेडी हो जाओ तुसी जी। पहला सवाल आ रहा है जी जी बिल्कुल। ये कह रहे ने कि मैं आई एम अ 45 ईयर ओल्ड वाइफ एंड मदर। कहंदे ने कि मैं अपने आई हैव बीन विद माय हस्बैंड फॉर 20 ईयर्स जी। कहंदे कि मैं मैनू रिसेंटली पता चलिया है कि मेरे हसबैंड का अपने एक को वर्कर नाल अफेयर आ। कहिंदे अनफॉर्चुनेटली दिस इज नॉट द फर्स्ट वन। कहिंदे कि मैनू कहिंदे मैं हमेशा आई वॉज डिवास्टेटेड वैन आई फाउंड एवरीथिंग दैट आई फाउंड इंक्लूडिंग दैट ही हैड अनदर वूमेन इन आवर होम वाइल आई वॉज एट आउट ऑफ द स्टेट। ओके अच्छा, ये कह रहे हैं कि जो मैं आउट ऑफ स्टेट सी कि मैंने पता चला कि साढ़े घर में एक होर वूमेन ने, यानी कि घर लेके आ गए। हाँ जी अच्छा। कह रहे आई लाइफ आई लव हिम क्वाइट बट क्वाइट ऑनेस्टली कांट स्टैंड हिम। देर आर डेज वन आई ड्राइव एज स्लोली एज आई कैन बिकॉज आई ड्रेड गेटिंग होम टू हिम जी। आई एम नॉट श्योर इफ आई वॉन्ट अ डिवोर्स और नॉट। कहते ने क्योंकि मेरे बच्चे ने 19 साल तो लैके 4 साल तक, इन्होंने ये नहीं लिखा किन्ने बच्चे, बड़े ही कह रहे हैं कि उन्होंने 19 साल तो लैके 4 साल तक के जी। ते कहते मैं अपने बच्चे नूं हर्ट नहीं करना चाहती कि मेकिंग दम किड्स ऑफ डिवोर्स। काफी संजीदा। हाँ जी बिल्कुल। एंड हमेशा जैस्मिन जी, जदों भी सानू कोई स्रोते अपना क्वेश्चन पूछते ने, वी ऑलवेज डाइसेक्टेड इनटू कपल ऑफ पीसेस जी। ਇੱਥੇ ਵੀ ਆਈ ਮਾਈਟ ਈਵਨ ਆਸਕ ਯੂ ਫੋਰ ਸਮ ਇਨਫੋਰਮੇਸ਼ਨ ਮੋਰ ਜੀ। ਤੇ 20 ਸਾਲਾਂ ਦਾ ਇਹਨਾਂ ਦਾ ਵਿਆਹ ਹੋ ਗਿਆ। ਹਾਂਜੀ, ਇਹ ਕਹਿ ਰਹੇ ਨੇ ਕਿ ਇਹਨਾਂ ਦੇ 20 ਸਾਲ ਵਿਆਹ ਨੂੰ ਹੋ ਗਏ। ਹਾਂਜੀ, ਇਹਨਾਂ ਦੇ 45 ਈਅਰ ਏਜ ਐਸ ਟਾਈਮ ਇਹਨਾਂ ਦੀ, ਤੇ 20 ਸਾਲ ਹੋ ਗਏ ਇਹਨਾਂ ਦੇ। ਮਤਲਬ ਵੈਨ ਸ਼ੀ ਵਾਸ 25 ਐਗਜ਼ੈਕਟਲੀ ਸ਼ੀ ਗਾਟ ਮੈਰਿਡ ਟੂ ਹਿਮ, ਕੁਆਈਟ ਯੰਗ। ਹਾਂਜੀ, ਤੇ 19 ਸਾਲ ਦੇ ਬੱਚਾ ਹੈ ਤੇ 4 ਸਾਲ ਦੇ ਤੇ ਵਿੱਚ ਹੋਰ ਵੀ ਹੋ ਸਕਦੇ ਫਰੋਮ 19 ਟੂ 4। ਹੋ ਸਕਦਾ ਕਿ 3 ਬੱਚੇ ਹੋਣ ਜੀ। ਰਾਈਟ, ਸੋ ਕਪਲ ਆਫ ਥਿੰਗਸ, ਸ਼ੀ ਇਜ਼ ਕਨਫਿਊਜ਼ਡ। ਪਹਿਲਾਂ ਤਾਂ ਸ਼ੀ ਡਸਨਟ ਨੋਜ਼ ਵਾਟ ਸ਼ੀ ਵਾਂਟਸ ਜੀ। ਹਾਂ, ਕਿਉਂਕਿ ਇਹਨਾਂ ਨੇ ਕਿਹਾ ਆ। ਹਾਂਜੀ, ਸ਼ੀ ਇਜ਼ ਐਕਸਟ੍ਰੀਮਲੀ ਹਰਟ ਜੀ, ਬਿਕਾਜ਼ ਸ਼ੀ ਸੇਜ਼ ਦੈਟ ਸ਼ੀ ਲਵਸ ਹਿਮ ਜੀ, ਬਟ ਸ਼ੀ ਸੇਜ਼ ਸ਼ੀ ਕੈਨ ਨਾਟ ਸਟੈਂਡ ਹਿਮ ਜੀ। ਮਤਲਬ ਪਿਆਰ ਹੈਗਾ ਪਰ ਦਰਦ ਬਹੁਤ ਜ਼ਿਆਦਾ ਹੈ ਜੀ। ਦਰਦ ਚੀਟਿੰਗ ਦਾ ਹੈ ਜੀ, ਗੁੱਸਾ ਚੀਟਿੰਗ ਦਾ ਹੈ ਜੀ, ਪਲੱਸ ਦੇਰ ਇਜ਼ ਸਮਥਿੰਗ ਐਲਸ ਇਨਵੋਲਵਡ ਇਨ ਦਿਸ ਸਿਚੁਏਸ਼ਨ ਜੀ। ਇੱਕ ਕੀ ਹੁੰਦਾ ਜਦੋਂ ਤੁਹਾਨੂੰ ਕਿਸੇ ਦੇ ਨਾਲ ਅਟਰੈਕਸ਼ਨ ਹੁੰਦੀ ਹੈ, ਤੁਸੀਂ ਘਰੋਂ ਬਾਹਰ ਉਹਨੂੰ ਮਿਲਦੇ ਹੋ ਜੀ, ਉਹ ਇੱਕ ਡਿਫਰੈਂਟ ਸਿਚੁਏਸ਼ਨ ਹੁੰਦੀ ਹੈ ਜੀ। ਕਹਿੰਦੇ ਹਰ ਘਰ ਦੀ ਵੋਟੀ ਦਾ ਮਹਿਲ ਹੁੰਦਾ ਹੈ
That is your own territory. True. I think she's really, really hurt with the fact ki oh aurat ina de kar si ina de absence. Jee, bilkul. Oh, and Jasmine ji, unfortunately, this is how these things work. You can come to terms with an affair. Matlab tusi kitna kisi had tak accept kar lende ho, samjhota kar lende ho, ya solution lab lende ho when you know your partner has got an attraction kisi hor de na. Jee. When that thing starts coming into your family life, Jee. Your own house, Jee. It takes a different turn, Jasmine ji. Bilkul. Matlab oh tuhada ghar ek mandir jive kehne ha, ya apni jehdi territory hai. Jee. ਉਹ ਤੁਹਾਨੂੰ ਆਪਣਾ ਘਰ ਘਰ ਨਹੀਂ ਲੱਗਦਾ ਐਂਡ ਆਈ ਥਿੰਕ ਦੈਟ ਇਜ਼ ਕੁਆਈਟ ਐਵੀਡੈਂਟ ਜਦੋਂ ਇਹਨਾਂ ਨੇ ਕਿਹਾ ਕਿ ਆਈ ਡਰਾਈਵ ਸੋ ਸਲੋਲੀ ਦੈਟ ਆਈ ਡੋਨਟ ਵਾਂਟ ਟੂ ਕਮ ਹੋਮ ਕਿਉਂਕਿ ਹੁਣ ਉਹ ਘਰ ਵੀ ਆਪਣਾ ਨਹੀਂ ਲੱਗਦਾ ਬਿਲਕੁਲ ਇਹਨਾਂ ਦੀ ਸਿਚੁਏਸ਼ਨ ਥੋੜੀ ਟ੍ਰਿਕੀ ਤੇ ਥੋੜੀ ਸੈਂਸਿਟਿਵ ਹੈਗੀ ਜਸਮਨ ਜੀ ਆਈ ਵੁੱਡ ਹਾਈਲੀ ਹਾਈਲੀ ਰੈਕਮੈਂਡ ਸਮ ਪਰਸਨਲ ਕਾਉਂਸਲਿੰਗ ਇਹਨਾਂ ਲਈ ਕਿਉਂਕਿ ਇਹ ਜਿਹੜਾ ਹਰਟ ਇਹਨਾਂ ਨੂੰ ਹੈਗਾ ਸ਼ੀ ਵਿਲ ਨੀਡ ਸਮ ਪ੍ਰੋਫੈਸ਼ਨਲ ਹੈਲਪ ਟੂ ਰੀਗੇਨ ਇੱਕ ਟਰੱਸਟ ਜਿਹੜਾ ਹੁਣ ਮਿਲਣਾ ਵਾਪਸ ਬਹੁਤ ਔਖਾ ਇੰਪੋਸੀਬਲ ਨਹੀਂ ਹੈ ਹਸਬੈਂਡ ਦੇ ਨਾਲ ਪਰ ਥੋੜਾ ਔਖਾ ਹੈ ਦੂਜਾ ਸ਼ੀ ਨੀਡਸ ਦੈਟ ਸੈਲਫ ਕੌਨਫੀਡੈਂਸ ਬੈਕ ਜਸਮਨ ਜੀ ਹੁਣ ਤਾਂ ਪਤਾ ਕੀ ਹੈ ਅਨਫੋਰਚੁਨੇਟਲੀ ਚੀਟਿੰਗ ਪਾਰਟਨਰਸ ਦੇ ਗੈਟ ਅਵੇ ਵਿਦ ਔਨ ਪਰ ਜਿਹੜਾ ਬੰਦਾ ਜਿਹਦੇ ਨਾਲ ਹੋ ਰਿਹਾ ਹੁੰਦਾ ਨਾ ਉਸ ਇਨਸਾਨ ਦਾ ਕੌਨਫੀਡੈਂਸ ਬਹੁਤ ਲੋਅ ਹੋ ਜਾਂਦਾ ਬਿਕੋਜ਼ ਸ਼ੀ ਸਟਾਰਟਸ ਫੀਲਿੰਗ ਕਿ ਸ਼ਾਇਦ ਮੇਰੇ ਕਰਕੇ ਨਾ ਹੋਇਆ ਹੋਏ ਮੇਰੇ ਚ ਕੋਈ ਕਮੀ ਹੋਈ ਚਾਹੇ ਉਹ ਬੰਦਾ ਜ਼ੋਰ ਨਾਲ ਉਹ ਗੱਲ ਕਵੇ ਜਾਂ ਨਾ ਕਵੇ ਪਰ ਜ਼ਿਹਨ ਚ ਕਿਤੇ ਨਾ ਕਿਤੇ ਪਿੱਛੇ ਹੋ ਰਹਿੰਦੀ ਹੈ ਕਿ ਆਈ ਐਮ ਲੈਕਿੰਗ ਇਨ ਸਮਥਿੰਗ ਐਗਜ਼ੈਕਟਲੀ ਇੱਕ ਹੋਰ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਇਹਨਾਂ ਦੀ ਸਭ ਤੋਂ ਵੱਡਾ ਬੱਚਾ 19 ਸਾਲ ਦਾ ਤੇ ਸਭ ਤੋਂ ਛੋਟਾ ਜਿਹੜਾ 4 ਦਾ ਹੈ ਦੈਟ ਮੀਨਸ ਸ਼ੀ ਇਜ਼ ਗਿਵਨ ਅ ਲੋਟ ਟੂ ਮਦਰਹੁੱਡ ਜੀ ਸਮਟਾਈਮਸ ਪੀਪਲ ਆਰ ਈਵਨ ਸਫਰਿੰਗ ਫਰੋਮ ਪੋਸਟਨੇਟਲ ਡਿਪਰੈਸ਼ਨ ਹਾਂਜੀ ਇਟ ਕੈਨ ਬੀ ਅ ਕੰਬੀਨੇਸ਼ਨ ਇਫੈਕਟ ਅਸੀਂ ਇੱਥੇ ਇਹਨਾਂ ਦੇ ਹਸਬੈਂਡ ਦੀ ਚੀਟਿੰਗ ਨੂੰ ਡਿਸਕਸ ਨਹੀਂ ਕਰ ਰਹੇ ਜੀ ਬਿਕਾਜ਼ ਟਰਸਟ ਮੀ ਜਸਮਨ ਜੀ ਦੈਟ ਇਜ਼ ਅ ਸੈਕੰਡਰੀ ਇਸ਼ੂ ਇਹਨਾਂ ਦੇ ਵਿੱਚ ਸਾਨੂੰ ਜੇ ਅਸੀਂ ਫਰਸਟ ਟਾਈਮ ਇਹ ਕੁਐਸਚਨ ਪੜ੍ਹੀ ਹੈ ਨਾ ਸਾਨੂੰ ਲੱਗਦਾ ਕਿ ਦ ਕੁਐਸਚਨ ਇਜ਼ ਅਬਾਊਟ ਹਸਬੈਂਡ ਚੀਟਿੰਗ ਹਾਂਜੀ ਦ ਕੁਐਸਚਨ ਇਜ਼ ਨਾਟ ਅਬਾਊਟ ਹਸਬੈਂਡ ਚੀਟਿੰਗ ਜੀ ਦ ਕੁਐਸਚਨ ਇਜ਼ ਇਹਨਾਂ ਲਈ ਸ਼ੀ ਇਜ਼ ਅ ਮਦਰ ਸ਼ੀ ਇਜ਼ ਗੋਟ ਕਪਲ ਆਫ ਕਿਡਸ ਸ਼ੀ ਇਜ਼ ਕਨਫਿਊਜ਼ਡ ਸ਼ੀ ਇਜ਼ ਹਰਟ ਸ਼ੀ ਇਜ਼ ਐਂਗਰੀ ਵੀ ਹੈਵ ਟੂ ਫਾਈਂਡ ਅ ਸੋਲੂਸ਼ਨ ਫਾਰ ਹਰ ਜੀ ਤੇ ਜਦੋਂ ਜਿਸ ਦਿਨ ਇਹਨਾਂ ਨੂੰ ਸੋਲੂਸ਼ਨ ਮਿਲ ਗਿਆ ਜਾਂ ਇਹਨਾਂ ਦੇ ਹੱਥ 'ਚ ਆਪਣੇ ਜ਼ਿੰਦਗੀ ਦੀ ਬਾਗਡੋਰ ਵਾਪਸ ਆ ਗਈ ਜੀ ਦ ਹਸਬੈਂਡ ਸੋਲੂਸ਼ਨ ਵਿਲ ਗੈਟ ਫਿਕਸਡ ਆਟੋਮੈਟਿਕਲੀ ਜੀ ਸ਼ੀ ਡਸਨਟ ਵਾਂਟ ਅ ਡਿਵੋਰਸ ਵਿਚ ਇਜ਼ ਫਾਈਨ ਐਟ ਦਿਸ ਸਟੇਜ ਬਿਕਾਜ਼ ਸ਼ੀ ਇਜ਼ ਕਨਫਿਊਜ਼ਡ ਆਈ ਵੁੱਡ ਸੇ ਕਦੀ ਵੀ ਗੁੱਸੇ ਜਾਂ ਕਨਫਿਊਜ਼ਨ 'ਚ ਕੋਈ ਡਿਸੀਜਨ ਨਾ ਲਵੋ ਜੀ ਤੇ ਮੇਰੀ ਐਡਵਾਈਸ ਹੋਏਗੀ ਬਿਫੋਰ ਯੂ ਗੈਟ ਪ੍ਰੋਫੈਸ਼ਨਲ ਹੈਲਪ ਡੂ ਨਾਟ ਥਿੰਕ ਅਬਾਊਟ ਸੈਪਰੇਟਿੰਗ ਜੀ ਪਲੱਸ ਨੈਵਰ ਸਟੇ ਇਨ ਅ ਮੈਰਿਜ ਬਿਕਾਜ਼ ਆਫ ਯੂਰ ਕਿਡਸ ਜੀ ਵਿਆਹ 'ਚ ਸਿਰਫ ਆਪਣੇ ਪਾਰਟਨਰ ਕਰਕੇ ਰਹਿਣਾ ਚਾਹੀਦਾ ਹੈ ਬੱਚਿਆਂ ਕਰਕੇ ਨਹੀਂ ਜੀ ਇਹ ਬਹੁਤ ਦੁਨੀਆ ਕਹਿੰਦੀ ਹੈ ਕਿ ਮੈਂ ਬੱਚਿਆਂ ਕਰਕੇ ਗਈ ਨਹੀਂ ਜਾਂ ਗਿਆ ਨਹੀਂ ਬਟ ਦੈਨ ਦੇ ਸੈਕਰੀਫਾਈਸ ਦੇਅਰ ਵਨ ਲਾਈਫ ਦੈਟ ਦੇ ਗੈਟ ਇਨ ਦਿਸ ਵਰਲਡ ਐਗਜੈਕਟਲੀ ਸੋ ਇਟਸ ਵੈਰੀ ਇੰਪੋਰਟੈਂਟ ਯੂ ਅੰਡਰਸਟੈਂਡ ਦੈਟ ਇਫ ਯੂ ਵਾਂਟ ਟੂ ਬੀ ਇਨ ਦਿਸ ਮੈਰਿਜ ਇਟ ਇਜ਼ ਬਿਕਾਜ਼ ਆਫ ਯੂ ਟੂ ਇਟਸ ਗੋਟ ਨਥਿੰਗ ਟੂ ਡੂ ਵਿਦ ਦ ਕਿਡਸ ਇਹਨਾਂ ਨੇ ਸੈਂਟੈਂਸ ਲਿਖਿਆ ਕਿਡਸ ਆਫ ਡਿਵੋਰਸ ਹਾਂਜੀ ਟਰਸਟ ਮੀ ਬਹੁਤ ਸਕਸੈਸਫੁਲ ਕੇਸਿਸ ਦੇਖੇ ਨੇ ਜਿੱਥੇ ਪੇਰੈਂਟਸ ਸੈਪਰੇਟਡ ਨੇ ਤੇ ਬੱਚੇ ਬਹੁਤ ਹੀ ਜ਼ਿਆਦਾ ਜ਼ਹੀਨ ਮਤਲਬ ਵਾਈਜ਼ ਵੈਲ ਸੈਟਲ ਨੇ ਪਰ ਉਸ ਲਈ ਯੂ ਹੈਵ ਟੂ ਹੈਵ ਅ ਡੈਡੀਕੇਟਿਡ ਪੇਰੈਂਟਸ ਜਿਹੜੇ ਇੱਕ ਮੈਸੀ ਡਿਵੋਰਸ ਨੂੰ ਮੈਸੀ ਨਾ ਬਣਾ ਲੈਣ ਦ ਡਿਵੋਰਸ ਨੀਡਸ ਟੂ ਬੀ ਐਮੀਕੇਬਲ ਮਤਲਬ ਆਪਸ ਸਮਝੌਤਾ ਕਰਕੇ ਫਾਈਨੈਂਸਿਸ ਨੀਡ ਟੂ ਬੀ ਸੋਰਟਡ ਐਂਡ ਦ ਪੇਰੈਂਟਸ ਨੀਡ ਟੂ ਬੀ ਆਫ ਸਾਊਂਡ ਮਾਈਂਡ ਇਹਨਾਂ ਦੇ ਕੇਸ 'ਚ ਮੈਨੂੰ ਤਿੰਨਾਂ ਹੀ ਚੀਜ਼ਾਂ ਮਿਸਿੰਗ ਲੱਗਦੀਆਂ ਸੋ ਡੂ ਨਾਟ ਆਵਰ ਐਡਵਾਈਸ ਐਟ ਦਿਸ ਸਟੇਜ ਲੈਟਸ ਕੀਪ ਇਟ ਸਿੰਪਲ ਪਹਿਲਾਂ ਤਾਂ ਤੁਸੀਂ ਹਾਲੇ ਡਿਵੋਰਸ ਬਾਰੇ ਨਾ ਸੋਚੋ ਹਾਂਜੀ ਦੂਜਾ ਮੈਂ ਇਹ ਨਹੀਂ ਕਹਿੰਦੀ ਆਪਣੇ ਹਸਬੈਂਡ ਨੂੰ ਮਾਫ਼ ਕਰ ਦਿਓ ਪਰ ਤੁਹਾਨੂੰ ਆਪਣਾ ਗੁੱਸਾ ਛੱਡਣਾ ਪੈਣਾ ਹੈ ਬਿਕਾਜ਼ ਜਦੋਂ ਤੱਕ ਮਨ 'ਚ ਉਹ ਤੇ ਆਸਾਨ ਨਹੀਂ ਹੈਗਾ ਜਸਮਨ ਜੀ ਬਿਲਕੁਲ ਟਰਸਟ ਮੀ ਆਈ ਹੈਵ ਪਰਸਨਲੀ ਸੀਨ ਮੈਨੀ ਪੀਪਲ ਹੂ ਹੈਵ ਗੋਨ ਥਰੂ ਦਿਸ ਤੇ ਕਿੰਨੇ ਕਿੰਨੇ ਸਾਲ ਗੁੱਸਾ ਨਹੀਂ ਜਾਂਦਾ ਬਟ ਐਟ ਦ ਡੇ ਐਂਡ ਜਿਨ੍ਹਾਂ ਦਾ ਗੁੱਸਾ ਨਹੀਂ ਜਾਂਦਾ ਮੈਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਹਰਟ ਹੁੰਦੇ ਦੇਖਿਆ ਬਿਲਕੁਲ ਬਿਕਾਜ਼ ਜਿਸ ਪਾਰਟਨਰ ਨੇ ਚੀਟਿੰਗ ਕੀਤੀ ਉਹ ਤਾਂ ਕਰਕੇ ਮਜ਼ੇ ਲੈ ਕੇ ਨਿਕਲ ਗਿਆ ਬਿਲਕੁਲ ਜਿਸ ਜੋ ਬੇਚਾਰਾ ਆਪਣੀ 100% ਵਿਆਹ ਨੂੰ ਦੇਦਾ ਰਹਿ ਗਿਆ ਉਹਦਾ ਕੀ ਕਸੂਰ ਸੀ ਤੇ ਗੁੱਸਾ ਇਸ ਚੀਜ਼ ਦਾ ਹੁੰਦਾ ਸ਼ੀ ਵਿਲ ਹੈਵ ਟੂ ਲੈਟ ਗੋ ਆਫ ਹਰ ਐਂਗਰ ਮੈਂ ਇਹ ਨਹੀਂ ਕਹਿੰਦੀ ਆਪਣੇ ਹਰਟ ਨੂੰ ਜਾਣ ਦੋ ਮੈਂ ਕਹਿੰਦੀ ਆਪਣੇ ਗੁੱਸੇ ਨੂੰ ਜਾਣ ਦੋ ਤੇ ਜਦੋਂ ਗੁੱਸੇ ਨੂੰ ਛੱਡ ਕੇ ਯੂ ਵਿਲ ਫੋਕਸ ਔਨ ਵਾਟ ਯੂ ਰੀਅਲੀ ਵਾਂਟ ਫਰੋਮ ਯੋਰ ਲਾਈਫ ਯੋਰ ਪ੍ਰੋਫੈਸ਼ਨਲ ਹੈਲਪ ਵਿਲ ਗੈਟ ਯੂ ਥਰੂ ਇਟ ਤੇ ਇੱਕ ਵਾਰੀ ਤੁਸੀਂ ਪ੍ਰੋਫੈਸ਼ਨਲ ਹੈਲਪ ਲੈ ਲਓ ਯੋਰ ਮਾਈਂਡ ਗੈਟ ਸੋਰਟਡ
that's when you start deciding what you want to do with this marriage. And I think at this time, this is the best solution because if you go and get some counseling, the question is not that you need to get counseling, you need to get counseling, you need to get counseling. If you have done it, you have done it. You are affected. इफेक्ट हो रहे हो तो जो इंसान इफेक्ट हो रहा है या बीमारी जिस इंसान को लगी है दवा भी तो वही खाएगा ना बिल्कुल एस करके शी नीड्स टू गेट सम प्रोफेशनल हेल्प गेट हर माइंड सॉर्टेड एंड वंस हर माइंड इज सॉर्टेड देन स्टार्ट थिंकिंग अबाउट द नेक्स्ट स्टेप वेदर इट इज कि अपने हस्बैंड को बिठा के उस दिन हले आई वुड एडवाइस कि अपने हस्बैंड को भी ना कन्फ्रंट करूं बिकॉज इट विल ओनली लीड टू ब्लेमिंग क्राइंग स्क्रीमिंग हर्टिंग ईच अदर getting angry at each other जी. you will drift apart hor duriyan vaj jaan gaya जी. just let this topic go at this moment tusi kuch nahi kar sakde is to alawa ji get your life back on track जी. get your mind back on track जी. then you start thinking what is the next step ji te man lo jinna ne counseling leni hove personal counseling te koi thode ko recommendation hai ki inna ko ja sakdi call apne gp ko jaan ji and the gp will refer a counselor Okay. They it is covered by Medicare. It is very nice facility okay. which is available. They je eh chahnde ne ki koi lady inna nu counsel kare. Haan ji. She can ask the GP ki mainu tusi dasso. Okay. And it is available. ਤੇ ਜਿਹੜੀਆਂ ਕਾਉਂਸਲਿੰਗਸ ਹੁੰਦੀਆਂ ਨੇ ਇਹ ਮਤਲਬ ਆਪਣੇ ਜਿੱਦਾਂ ਮੰਨ ਲਓ ਇੰਡੀਅਨ ਹਨਾ ਤੇ ਕੋਈ ਇੰਡੀਅਨ ਨਾਲ ਵੀ ਕਰ ਸਕਦੇ ਨੇ ਕੋਈ ਇਦਾਂ ਅਵੇਲੇਬਲ ਹੁੰਦੇ ਨੇ ਇੰਡੀਅਨ ਮੈਂ ਆਈ ਡੋਨਟ ਵਾਂਟ ਟੂ ਯੂਜ਼ ਦਿਸ ਪਲੈਟਫਾਰਮ ਕੀ ਐਡਵਰਟਾਈਜ਼ ਕਰਾਂ ਬਟ ਦੈਟ ਇਜ਼ ਵਾਟ ਮਾਈ ਕੰਪਨੀ ਡਸ ਆਈ ਐਮ ਵੀ ਕੋਚ ਵੀ ਕਾਉਂਸਲ ਪੀਪਲ ਗੋਇੰਗ ਥਰੂ ਟਫ ਟਾਈਮਸ ਇਫ ਦੇ ਵਾਂਟ ਟੂ ਕੰਟੈਕਟ ਮੀ ਬਾਈ ਆਲ ਮੀਨਸ ਬਟ ਜਦੋਂ ਮੈਂ ਕਹਿੰਦੀ ਹਾਂ ਪ੍ਰੋਫੈਸ਼ਨਲ ਕਾਉਂਸਲਿੰਗ ਦੈਟ ਮੀਨਸ ਸਮਵਨ ਹੂ ਇਜ਼ ਐਗਰੀਗੇਟਿਡ ਐਜ਼ ਅ ਸੈਮੀ ਡਾਕਟਰ ਜੀ ਵਾਟ ਹਰ ਸਟੇਜ ਇਜ਼ She needs those counseling. Because Jasmine ji, ina nu counseling de naal naal doctor thodi dawai bhi refer karega to calm her down. And kai vari dawai better asar karti hai. Just to control your emotions all over the place. And then your counseling starts. Okay. So she needs some professional help. Please. Hath jod ke vinti hai. Te free service available with onu. Use that. And then the second steps come. But the second step of sorting your life is a little far. ਜੀ ਪਹਿਲਾਂ ਤੁਹਾਨੂੰ ਆਪਣੇ ਆਪ ਨੂੰ ਥੋੜਾ ਸੋਰਟ ਕਰਨਾ ਪਏਗਾ ਜੀ ਹੋਪਫੁਲੀ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਆਨਸਰ ਮਿਲ ਗਿਆ ਤੇ ਜ਼ਰੂਰ ਇਹਦੇ ਤੇ ਅਮਲ ਵੀ ਕਰਨਾ ਕਿ ਜੋ ਦੀਪਕਾ ਜੀ ਨੇ ਕਿਹਾ ਹੈ ਉਹਨੂੰ ਜ਼ਰੂਰ ਟਰਾਈ ਕਰਨਾ ਕਿ ਤੁਸੀਂ ਕਾਉਂਸਲਿੰਗ ਜ਼ਰੂਰ ਲਓ ਟਰਾਈ ਨਹੀਂ ਕਰਨਾ ਮੈਂ ਕਹੂੰਗੀ ਡੈਫੀਨੇਟਲੀ ਜਾ ਕੇ ਕਾਉਂਸਲਿੰਗ ਜ਼ਰੂਰ ਲਓ ਤੇ ਤੁਹਾਡੀ ਲਾਈਫ ਬਹੁਤ ਜ਼ਿਆਦਾ ਸੋਰਟਡ ਹੋ ਜਾਏਗੀ ਜੀ ਦੀਪਕਾ ਜੀ ਚੱਲਦੇ ਹਾਂ ਅਸੀਂ ਆਪਣੇ ਅਗਲੇ ਸਵਾਲ ਵੱਲ ਜੀ ਇਹ ਸਵਾਲ ਵੀ ਕੁਝ ਮਤਲਬ ਜਿੱਦਾਂ ਕਹਿ ਲੋ ਨਾ ਕਿ ਇਹ ਸਵਾਲ ਮੈਨੂੰ ਲੱਗਦਾ ਕਿ ਜਿੱਦਾਂ ਉਹਨਾਂ ਦੇ ਬੱਚਿਆਂ ਵੱਲੋਂ ਪੁੱਛਿਆ ਗਿਆ ਹੁੰਦਾ ਇਹ ਸਵਾਲ ਹੀ ਕੁਝ ਇਦਾਂ ਦਾ ਇਹ ਕਹਿੰਦੇ ਨੇ ਮਾਈ ਪੇਰੈਂਟਸ ਆਲਵੇਸ ਫਾਈਟ ਐਂਡ ਸਕ੍ਰੀਮ ਐਟ ਈਚ ਅਦਰ ਜੀ ਦੈਨ ਮਾਈ ਮਦਰ ਟੇਕਸ ਹਰ ਐਂਗਰ ਆਊਟ ਔਨ ਮੀ ਐਂਡ ਮਾਈ ਸਿਸਟਰ ਬਾਈ ਬੀਟਿੰਗ ਅਸ ਅਪ ਵਾਈਲ ਮਾਈ ਫਾਦਰ ਲੀਵਸ ਅ ਹੋਮ ਇਨ ਐਂਗਰ ਆਫਟਰ ਦੈਟ ਮਾਈ ਮਦਰ ਕ੍ਰਾਈਜ਼ ਐਂਡ ਸੇ ਸੋਰੀ ਦ ਨੈਕਸਟ ਡੇ ਆਮ ਗੈਟਿੰਗ ਟਾਇਰਡ ਐਂਡ ਹੇਟ ਸਟੇਇੰਗ ਵਿਦ ਮਾਈ ਫੈਮਿਲੀ I can't wait to be 18 and leave the house. How do I deal with the situation till then? Okay, ek ise bacche ne bhejya hai jade matlab hale am 18 nahi hoye. Ji. Te situation matlab mainu eh lag raha hai ki jive na matlab khair unna di nahi I won't say ki unna de kar diya but this is what it can lead to Jasmine ji. Exactly. She doesn't get that professional help. Ji. And je oh gussa bachya te nikalna shuru hoya. Ji. This is what I meant by saying you have pehla apne aap nu sort out karo. Ji. ताकि फैमिली नु देख पाओ तुहानू दिखना शुरू होए कि बिकॉज सिर्फ तुसी हर्ट नहीं हो जी तुहाडे आले दुआले बच्चे बहुत इंटेलिजेंट होंदे ने जसमीत जी एग्जैक्टली दे अंडरस्टैंड एवरीथिंग हां जी इफ दे हैवन गॉट अ फेथफुल फादर एटलीस्ट दे हैव दे शुड गेट अ सेंसिबल मदर मदर असि उन्हां नु इस दुनिया च लेके आए हैं वी आर रिस्पांसिबल फॉर देम जी सो ऐसा करके यू नो वैसे क्वाइट कोइंसिडेंटल आवर हां जी बिल्कुल मैं वही कह रही कि सेम वही आगे ना कि एक ओना दी साइड दूसरे ਮਤਲਬ ਮੇਰੇ ਖਿਆਲ ਪਹਿਲੇ ਜਿਨ੍ਹਾਂ ਨੇ ਸਵਾਲ ਪੁੱਛਿਆ ਸੀਗਾ ਉਹਨਾਂ ਨੂੰ ਵੀ ਇਹ ਲੱਗੇਗਾ ਕਿ ਇਹ ਦੂਸਰੀ ਸਾਈਡ ਬੱਚਿਆਂ ਵੱਲੋਂ ਪੁੱਛਿਆ ਗਿਆ ਤੇ ਚਲੋ ਇਹ ਬੱਚੇ ਦਾ ਜਿਹੜਾ ਸਵਾਲ ਹੈ ਹਾਂਜੀ ਵੀ ਵਿਲ ਫਸਟ ਸੇ ਬਾਈ ਐਕਨੋਲੋਜਿੰਗ ਕਿ ਮੈਂ ਸ਼ਾਇਦ ਇਹਨਾਂ ਦੀ ਫਰਸਟ੍ਰੇਸ਼ਨ ਬੱਚੇ ਦੀ ਗੁੱਸਾ ਬੱਚੇ ਦਾ ਸਮਝ ਸਕਦੀ ਹਾਂ ਬਿਕੋਜ਼ ਇਸ ਬੱਚੇ ਨੇ ਕਾਫੀ ਕੁਝ ਡੀਲ ਕੀਤਾ ਜੀ ਬੱਚਾ ਪਹਿਲਾਂ ਤਾਂ ਆਪਣੇ ਇੱਕ ਨੋਰਮਲ ਫੈਮਿਲੀ ਨਹੀਂ ਮਿਲੀ ਜੀ ਪੇਰੈਂਟਸ in the sense oh mile jade chillai ja rahe ne ek dusre te we don't even know if family violence is involved ji and then so first stage is a broken family like normal family nahi hai ki jithe stress hai ke 24 ghante ghar ch kyunki ladai ho rahi hai haan ji second they see the screaming match matlab peace of mind vi nahi hai dar hi hai ki yaar hun lade te jadon tusi kisi nu cheek te chilande dekhde ho tuhanda dil odda hi hola ho janda haan ji third thing is they are facing
the anger of their mother for no fault of theirs. ਬਿਲਕੁਲ ਮਤਲਬ ਕੁਟਾਈ ਹੋ ਰਹੀ ਹੈ ਚਿਲਡਰਨ ਪਹਿਲਾਂ ਉਹ ਫਾਦਰ ਨਾਲ ਹੋਇਆ ਹੁਣ ਇਹਨਾਂ ਨਾਲ ਹੋ ਰਿਹਾ ਜੀ ਐਂਡ ਦੈਨ ਦ ਵਰਸਟ ਬਿਟ ਇਜ਼ ਯਾ ਤਾਂ ਹੋਏ ਨਾ ਕਿ ਮਾਂ ਗੁੱਸੇ ਹੀ ਰਹੇ ਹਾਂਜੀ ਦੈਨ ਯੂ ਐਕਸੈਪਟ ਦੈਟ ਬਿਹੇਵੀਅਰ ਜੀ ਬਟ ਨੈਕਸਟ ਮਾਰਨਿੰਗ ਸ਼ੀ ਇਜ਼ ਕਮਿੰਗ ਐਂਡ ਕ੍ਰਾਈਂਗ ਐਂਡ ਸੇਇੰਗ ਸੌਰੀ ਐਗਜ਼ੈਕਟਲੀ ਸੋ ਉਹ ਕਹਿੰਦੇ ਨਾ ਹੌਟ ਐਂਡ ਕੋਲਡ ਟ੍ਰੀਟਮੈਂਟ ਦ ਚਾਈਲਡ ਡਜ਼ਨਟ ਨੋਸ ਹਾਊ ਟੂ ਅੰਡਰਸਟੈਂਡ ਵਾਟ ਫੀਲਿੰਗ ਨਾਓ ਮਦਰ ਵਿਲ ਗਿਵ ਹਰ ਜੀ ਕਿ ਪਹਿਲਾਂ ਹੁਣ ਕੁਟਾਈ ਹੋਣ ਵਾਲੀ ਹੈ ਜਾਂ ਹੁਣ ਪਿਆਰ ਮਿਲਣ ਵਾਲਾ ਹੈ ਤੁਸੀਂ ਉਹ ਉਸ ਕਸ਼ਮਕਸ਼ ਚ ਰਹਿ ਜਾਂਦੇ ਹੋ ਕਿ ਹੁਣ ਮੇਰੇ ਪੇਰੈਂਟਸ ਦਾ ਮੂਡ ਕੀ ਹੋਏਗਾ ਬਿਲਕੁਲ ਬਟ ਟੂ ਅੰਡਰਸਟੈਂਡ ਇਹ ਬੱਚੇ ਨੇ ਇਹਨਾਂ ਨੇ ਬਹੁਤ ਬਰੇਵ ਸਟੈਪ ਚੱਕਿਆ ਕਿ ਸਾਨੂੰ ਇਹ ਕੁਐਸਚਨ ਬਿਲਕੁਲ ਭੇਜਿਆ ਹੈ ਆਈ ਅੰਡਰਸਟੈਂਡ ਵੈਨ ਦ ਚਾਈਲਡ ਸੇਜ਼ ਕਿ ਮੈਂ 18 ਦਾ ਹੋ ਕੇ ਘਰ ਛੱਡਣਾ ਚਾਹੁੰਦਾ 18 ਹੋ ਕੇ ਇੰਡੀਪੈਂਡੈਂਟ ਹੋਣ ਚ ਕੁਝ ਗਲਤ ਨਹੀਂ ਹੈ ਜਸਟਿਨ ਜੀ ਪਰ ਇਸ ਕਰਕੇ ਕਰਨਾ ਛੱਡਣਾ ਬਿਕਾਜ਼ ਦੇਰ ਆਰ ਸਕਰੀਮਿੰਗ ਮੈਚਸ ਇਨ ਦਾ ਹਾਊਸ ਵਾਟ ਗਾਰੰਟੀ ਇਟ ਇਜ਼ ਜੈਸਮਨ ਜੀ ਜਦੋਂ ਤੁਸੀਂ ਬਚਪਨ ਤੋਂ ਇੱਕ ਡਿਸਟਰਬਡ ਫੈਮਿਲੀ ਦੇਖੀ ਹੈ ਜਦੋਂ ਤੁਸੀਂ 18 ਸਾਲ ਤੋਂ ਬਾਅਦ ਕਿਸੇ ਰਿਲੇਸ਼ਨਸ਼ਿਪ ਜਾਓਗੇ ਜੀ ਉਹ ਰਿਲੇਸ਼ਨਸ਼ਿਪ ਸਟੇਬਲ ਹੋਏਗਾ ਜੀ ਬਿਲਕੁਲ ਉਹ ਸਾਰਾ ਉਹਦੇ ਤੇ ਬਿਲਕੁਲ ਇਫੈਕਟ ਹੋਏਗਾ ਯੂ ਆਰ ਵਾਕਿੰਗ ਵਿਦ ਦੈਟ ਬੈਗੇਜ ਐਂਡ ਯੂ ਲੀਵ ਦਾ ਹਾਊਸ ਵਿਦ ਦੈਟ ਬੈਗੇਜ ਜੀ ਜਦੋਂ ਤੁਸੀਂ ਆਪਣੇ ਨਵੇਂ ਰਿਲੇਸ਼ਨਸ਼ਿਪ ਚ ਉਸ ਬੈਗੇਜ ਨੂੰ ਲੈ ਕੇ ਜਾਓਗੇ ਨਾ ਜੀ ਉਹ ਉਸ ਰਿਲੇਸ਼ਨਸ਼ਿਪ ਨੂੰ ਵੀ ਇਫੈਕਟ ਕਰੇਗਾ ਬਿਲਕੁਲ ਐਂਡ ਦੈਨ ਬਿਕਾਜ਼ ਯੂ ਹੈਵ ਲੈਫਟ ਦੈਟ ਪ੍ਰੋਬਲਮ ਅਨਸੋਲਵਡ ਐਂਡ ਲੈਫਟ ਦਾ ਹਾਊਸ That will go into when you have kids. So, as karke is bacche nu chahida hai, and I hope this child understands what we are trying to tell, ki is problem the solution find karo while living in the house. And it is possible. Sab to pehla, because hun maa pyo samajhdari da kaam nahi le rahe, is bacche nu ek gal samajh nahi payegi. Kai veer ki honda hai, in a turbulent relationship, jada weak banda honda hai na ladai de vich. ਉਹ ਇੰਨੀ ਹਿੰਮਤ ਨਹੀਂ ਜੁਟਾ ਪਾਉਂਦਾ ਕਿ ਉਹ ਜਿਹੜਾ ਹਾਵੀ ਬੰਦਾ ਹੁੰਦਾ ਉਹਨੂੰ ਕੁਛ ਕਹਿਵੇ ਰੋਕ ਸਕੇ ਕਈ ਵਾਰੀ ਸੈਪਰੇਸ਼ਨ ਦਾ ਡਰ ਕਈ ਵਾਰੀ ਫਿਜ਼ੀਕਲ ਫੈਮਿਲੀ ਵਾਇਲੈਂਸ ਦਾ ਡਰ ਇਟ ਕੁਡ ਬੀ ਐਨੀ ਰੀਜ਼ਨ ਵਾਈ ਦ ਮਦਰ ਇਜ਼ ਨਾਟ ਏਬਲ ਟੂ ਸਟੋਪ ਦ ਫਾਦਰ ਜਾਂ ਉਹਨਾਂ ਨੂੰ ਕੁਛ ਨਹੀਂ ਕਹਿ ਪਾ ਰਹੀ ਸਕਰੀਮ ਕਰ ਰਹੀ ਹੈ ਬਿਕਾਜ਼ ਲੜਾਈ ਹੋ ਰਹੀ ਹੈ ਪਰ ਆਪਣਾ ਗੁੱਸਾ ਨਹੀਂ ਉਹਦੇ ਉੱਤੇ ਕੱਢ ਪਾ ਰਹੀ ਜਾਂ ਤਾਂ ਮਤਲਬ ਕਹਿੰਦੇ ਨਾ ਕਿਸੇ ਫਾਈਨੈਂਸ਼ੀਅਲ ਰੀਜ਼ਨ ਤੇ ਲੜਾਈ ਹੋ ਰਹੀ ਹੈ ਅਫੇਅਰ ਤੇ ਲੜਾਈ ਹੋ ਰਹੀ ਹੈ ਪੇਰੈਂਟਸ ਨੂੰ ਲੈ ਕੇ ਲੜਾਈ ਹੋ ਰਹੀ ਹੈ ਵਟ ਐਵਰ ਦ ਰੀਜ਼ਨ ਇਜ਼ ਉਹਦੇ ਅੰਦਰ ਗੁੱਸਾ ਉਸ ਇਨਸਾਨ ਚ ਹੁੰਦਾ ਜਿਹੜਾ ਦੱਬ ਜਾਂਦਾ ਜਾਂ ਆਪਣੀ ਪੂਰੀ ਪੜਾਸ ਨਹੀਂ ਨਿਕਾਲ ਪਾਉਂਦਾ ਤੇ ਉਹ ਕਰਦੀ ਕੀ ਹੈ ਫਿਰ ਕਿਉਂਕਿ ਹਸਬੈਂਡ ਤੇ ਨਹੀਂ ਕੱਢ ਪਾ ਰਹੀ ਦ ਓਨਲੀ ਸੋਫਟ ਟਾਰਗੇਟ ਸ਼ੀ ਹੈਜ਼ ਇਜ਼ ਹਰ ਕਿਡਸ ਉਹ ਉਹਨਾਂ ਤੇ ਕੱਢ ਰਹੀ ਹੈ ਦੇ ਟੂ ਰੀਜ਼ਨਸ ਵਾਈ ਪੀਪਲ ਟੇਕ ਇਟ ਆਊਟ ਔਨ ਦੇ ਕਿਡਸ ਵਨ ਦੇ ਨੋ ਕਿ ਉਹ ਅੱਗੋਂ ਕੋਈ ਰਿਟੈਲੀਏਟ ਨਹੀਂ ਕਰਨਗੇ ਤੇ ਟੂ ਦੇ ਨੋ ਦੇ ਡਿਪੈਂਡੈਂਟ ਔਨ ਹਰ ਦੇ ਵਿਲ ਨੈਵਰ ਲੀਵ ਹਰ ਜੋ ਡਰ ਉਹਨੂੰ ਹਸਬੈਂਡ ਦੇ ਨਾਲ ਹੈ ਉਹਨੂੰ ਬੱਚਿਆਂ ਕੋਲੋਂ ਨਹੀਂ ਹੈ ਇਸ ਕਰਕੇ ਉਹ ਉਹਨਾਂ ਤੇ ਹਾਵੀ ਹੋ ਜਾਂਦੀ ਹੈ ਮੈਂ ਐਡਵਾਈਸ ਇਹਨਾਂ ਨੂੰ ਕਹਾਂਗੀ ਜਿਹੜਾ ਬੱਚਾ ਸਾਨੂੰ ਲਿਖ ਰਿਹਾ ਪਲੀਜ਼ ਆਈ ਵਿਲ ਗਿਵ ਯੂ ਸਮ ਸਟੈਪਸ ਟ੍ਰਾਈ ਇਨ ਯੂਜ਼ਿੰਗ ਦੋ ਸਟੈਪਸ ਤੇ ਇਫ ਦੇ ਡੋਂਟ ਵਰਕ ਪਲੀਜ਼ ਰਾਈਟ ਬੈਕ ਟੂ ਅਸ ਵੈਨ ਯੋਰ ਮਦਰ ਇਜ਼ ਕੋਲਡਿੰਗ ਯੂ ਫਾਈਟਿੰਗ ਵਿਦ ਯੂ ਉਸ ਵੇਲੇ ਉਹਨਾਂ ਨੂੰ ਕੋਈ ਰਿਐਕਸ਼ਨ ਨਾ ਦਵੋ ਬਿਕਾਜ਼ ਆਲਰੇਡੀ ਫਾਦਰ ਰਿਐਕਸ਼ਨ ਦੇ ਚੁੱਕੇ ਨੇ ਬਟ ਦ ਨੈਕਸਟ ਮਾਰਨਿੰਗ ਵੈਨ ਸ਼ੀ ਇਜ਼ ਕਰਾਈਂਗ ਸ਼ੀ ਇਜ਼ ਸੇਇੰਗ ਸੌਰੀ ਟੂ ਯੂ You have to address it in a nice way and say, Mom, this is what my feeling is. Main jadon 18 saal di hovangi, main nahi rehna chahundi is ghar ch. Not as a disrespect to you, par mainu eh mahol changa nahi lagda. Bilkul. If you want to fight with your father, we will support you. Ji. Par sade te gussa nahi, kyunki gussa ohna te kyun nikal reha hai? Haanji. Kai vaar ki hunda hai, bacche aake bol dende ne ki why are you fighting? ਜੀ ਜਾਂ ਫਿਰ ਵਾਈਫ ਬੱਚਿਆਂ ਨੂੰ ਇਸ ਕਰਕੇ ਵੀ ਕੁੱਟਦੀ ਹੈ ਕਿ ਫਾਦਰ ਨੂੰ ਦਿਖਾ ਸਕੇ ਕਿ ਦੇਖ ਦਿਸ ਇਜ਼ ਹਾਊ ਆਮ ਗੋਇੰਗ ਟੂ ਹਰਟ ਯੂ ਬੈਕ ਜੀ ਇਹ ਬੱਚਾ ਹੀ ਹੈ ਜਿਹੜਾ ਆਪਣੀ ਮਾਂ ਨੂੰ ਦੱਸ ਸਕਦਾ ਵਾਟ ਸ਼ੀ ਇਜ਼ ਫੀਲਿੰਗ ਜੀ ਐਂਡ ਇਹ ਬੱਚਾ ਇੱਕ ਕੁੜੀ ਹੈਗੀ ਹੈ ਬਿਲਕੁਲ ਵਾਟ ਬੈਟਰ ਗਿਫਟ ਗੋਡ ਕੈਨ ਗਿਵ ਯੂ ਦੈਨ ਅ ਡਾਟਰ ਬਿਲਕੁਲ ਏਦਾਂ ਨਹੀਂ ਕਹਿੰਦੇ ਕਿਉਂਕਿ ਕਹਿੰਦੇ ਕੁੜੀ ਜਿਹੜੀ ਆਪਣੀ ਮਾਂ ਨਾਲ ਗੱਲ ਕਰ ਸਕਦੀ ਹੈ ਪੁੱਤਰ ਇਟਸ ਵੈਰੀ ਹਾਰਡ ਜੀ ਸੋ ਯੂ ਹੈਵ ਟੂ ਐਂਡ ਇੱਕ ਵਾਰੀ ਐਕਸਪਲੇਨ ਕਰਨ ਤੇ ਨਹੀਂ ਆਏਗਾ ਹਾਂਜੀ ਯੂ ਹੈਵ ਟੂ ਕੰਟੀਨਿਊਸਲੀ ਐਕਸਪਲੇਨ ਐਵਰੀ ਸਿੰਗਲ ਟਾਈਮ ਯੋਰ ਮਦਰ ਡਜ਼ ਇਟ ਪਿਆਰ ਨਾਲ ਬਿਠਾ ਕੇ ਕਹਿਣਾ ਮਮ ਇਟ ਇਜ਼ ਇਫੈਕਟਿੰਗ ਯੋਰ ਐਂਡ ਮਾਈ ਰਿਲੇਸ਼ਨਸ਼ਿਪ ਤੇ ਡਰਨਾ ਨਹੀਂ ਇਹ ਗੱਲ ਕਰਦੇ ਹੋਏ ਜੇ ਤੁਸੀਂ 18 ਸਾਲ ਦੇ ਘਰ ਛੱਡਦੇ ਨਹੀਂ ਡਰੋਗੇ ਉਸ ਤੋਂ ਚੰਗਾ ਕਿ ਪਹਿਲਾਂ ਇਸ ਚੀਜ਼ ਦਾ ਸੋਲਿਊਸ਼ਨ ਲੱਭ ਲਓ ਜੀ ਟੈਲ ਯੋਰ ਮਦਰ ਹਾਊ ਯੂਅਰ ਫੀਲਿੰਗ ਜੀ ਟੈਲ ਯੋਰ ਮਦਰ ਵਾਟ ਯੋਰ ਪਲਾਨਸ ਆਰ ਇਫ ਦਿਸ ਡਜ਼ਨਟ ਸਟੋਪਸ ਜੀ ਐਂਡ ਟੈਲ ਯੋਰ ਮਦਰ ਯੂ ਆਰ ਬਿਹਾਈਂਡ ਹਰ ਜੀ ਤਾਂ ਕਿ ਉਹਨੂੰ ਇਹ ਲੱਗੇ ਕਿ ਮੇਰੇ ਨਾਲ ਕੋਈ ਖੜਿਆ ਹੈ ਬਿਲਕੁਲ ਤੇ ਵਾਂਸ ਯੋਰ ਮਦਰ ਸਟਾਰਟਸ ਹੈਵਿੰਗ ਦੈਟ ਫ੍ਰੈਂਡਲੀ ਰਿਲੇਸ਼ਨਸ਼ਿਪ ਵਿਦ ਯੂ ਟ੍ਰਾਈ ਐਂਡ ਟੈਲ ਯੋਰ ਮਦਰ ਨੋਟ ਟੂ ਰਿਐਕਟ ਵੈਨ ਯੋਰ ਫਾਦਰ ਇਜ਼ ਸਕਰੀਮਿੰਗ ਐਟ ਹਰ ਜੀ ਉਹ ਲੜਾਈ ਜਿਹੜੀ ਅੱਗੇ ਇੰਨੀ ਜਾ ਰਹੀ ਹੈ
ਉਹ ਕਿਤੇ ਨਾ ਕਿਤੇ ਬੱਚੇ ਸ਼ਾਇਦ ਇੱਕ ਪੇਰੈਂਟ ਨੂੰ ਸੰਭਾਲ ਕੇ ਰੋਕ ਸਕਣ ਜੀ। ਸੋ ਘਰ ਛੱਡਣਾ ਸੋਲਿਊਸ਼ਨ ਨਹੀਂ ਹੈ, ਤੁਸੀਂ ਪਲੀਜ਼ ਜਾਓ ਜੇ 18 ਸਾਲ ਦੇ ਹੋ ਕੇ ਤੁਸੀਂ ਇੰਡੀਪੈਂਡੈਂਟ ਹੋਣਾ ਚਾਹੁੰਦੇ ਹੋ, ਤੇ ਬਹੁਤ ਬੱਚੇ ਇੰਡੀਪੈਂਡੈਂਟ ਹੁੰਦੇ ਨੇ, ਪਰ ਰੀਜ਼ਨਸ ਗਲਤ ਨੇ ਜੀ। ਤੁਸੀਂ ਭੱਜ ਰਹੇ ਹੋ ਤੇ ਜੇ ਇੱਕ ਵਾਰੀ ਭੱਜਣਾ ਸਿੱਖ ਲੈਣਾ ਜਸਮਨ ਜੀ, ਸਾਰੀ ਜ਼ਿੰਦਗੀ ਬੰਦਾ ਭੱਜਦਾ ਰਹਿੰਦਾ। ਬਿਲਕੁਲ, ਅੱਜ ਇੱਕ ਸਿਚੁਏਸ਼ਨ ਹੈ, ਕੱਲ ਨੂੰ ਦੂਜੀ ਸਿਚੁਏਸ਼ਨ ਹੈ। ਕਈ ਵਾਰੀ ਮੈਨੂੰ ਸੁਣਨ ਵਾਲੇ ਇਹ ਵੀ ਕੁਐਸਚਨ ਕਰਨਗੇ ਕਿ ਬੱਚੇ ਕਿੰਨਾ ਕੁੱਟ ਖਾਣਗੇ, ਕਿ ਦਿਸ ਇਜ਼ ਵਾਟ ਵਿਲ ਮੇਕ ਦੈਮ ਸਟਰੋਂਗ, ਕਿਡਸ ਆਰ ਵੈਰੀ ਵੈਰੀ ਸਟਰੋਂਗ ਜੀ। If this child is strong enough to understand the situation and ask us a question, she is very mature minded. Bilkul. Te please, mainu pura bharosa hai ki tusi je ye baby steps lavoge, it will help you. Jee. And if it doesn't help you, please write back to us. We will help you further with further discussion. Jee. Please. Thank you, Deepika ji. Bohut hi vadiya tarike naal explain kita. I hope tuhanu tuhadi sawal da jawab mil gaya hoega. Te tusi bhi koshish karna ki jo recommendations sun ditiyan ne, oh baby steps jade ne, ਉਹ ਜ਼ਰੂਰ ਚੁੱਕੋ ਤੇ ਦੇਖਿਓ ਤੁਹਾਡੀ ਲਾਈਫ 'ਚ ਬਹੁਤ ਜ਼ਿਆਦਾ ਚੇਂਜਸ ਆ ਜਾਣਗੀਆਂ। ਅਤੇ ਜੇ ਅੱਗੇ ਫਰਦਰ ਤੁਹਾਨੂੰ ਕੋਈ ਹੈਲਪ ਚਾਹੀਦੀ ਹੋਏਗੀ ਤਾਂ ਜ਼ਰੂਰ ਤੁਸੀਂ ਦੀਪਿਕਾ ਜੀ ਨੂੰ ਦੁਬਾਰਾ ਈਮੇਲ ਲਿਖ ਸਕਦੇ ਹੋ। ਦੀਪਿਕਾ ਜੀ, ਅਸੀਂ ਆਪਣੇ ਅਗਲੇ ਸਵਾਲ ਵੱਲ ਚੱਲਦੇ ਹਾਂ। ਇਹ ਕਹਿ ਰਹੇ ਨੇ ਕਿ ਆਮ ਨਾਟ ਸ਼ੋਰ ਇਫ ਮਾਈ ਪਾਰਟਨਰ ਇਜ਼ ਮੈਰਿੰਗ ਮੀ ਫੋਰ PR, ਯਾਨੀ ਪਰਮਾਨੈਂਟ ਰੈਜ਼ੀਡੈਂਸੀ, ਔਰ ਰੀਅਲੀ ਲਵਸ ਮੀ। ਹਾਊ ਡੂ ਆਈ ਮੇਕ ਸ਼ੋਰ ਦੈਟ ਹੀ ਇਜ਼ ਰੀਅਲੀ ਇਨ ਲਵ ਵਿਦ ਮੀ? Well, that's a tricky question, Jasmine. Exactly. Naaz hai ki nahi, matlab samajh pa rahe. For us, we haven't seen the person. The real intentions of marriage, how do you find out, Jasmine ji? Jai. Look, we're no relationship experts. Mm-hmm. But what I would recommend is, look for those subtle signs, Jasmine ji. Jai. Kehnde na, kai wari saamne, koi ta reason hoega jada hai na de mancho doubt aaya. Jai. You should have, agar agli wari, you know, little bit more information would help us. Ki edan da kuch hoya hai jehda tuhane man ch eh doubt aaya hai. Normally vese kehnde na, saavan de anne nu har cheez hari lagdi hai. Haan ji. Te pyar ch pade bande nu vi har cheez pyari lagdi hai. Bilkul. Te eho je ki hoya jide karke tuhane man ch eh doubt aaya ki oh sache dil naal tuhanu pyar karde ya pyarli kar rahe hai. But normally the signs which we go by is, we see to make sure ki oh banda vyah li bahut zyada jaldi kar rahe hai. Haan ji. He's rushing into marriage. Ki mainu immediately vyah karna hai because paper file karne nahi. He is trying to hide things from you, like his phone is very secretive. Yeah, you know, it doesn't tell you everything. How is his family treating you? Exactly. It's very important. If the family is accepting you, family tonu properly treat kari and making you a member of the family, then somewhere, you know, ਨੋਰਮਲੀ ਪਿਆਰਲੀ ਲੋਕੀ ਜਿਹੜੇ ਵਿਆਹ ਕਰਦੇ ਨੇ ਉਹ ਫੈਮਿਲੀ ਦੇ ਵਿੱਚ ਇੰਨਾ ਇੰਟਰੋਡਿਊਸ ਨਹੀਂ ਕਰਦੇ ਆਪਣੇ। ਅਸੀਂ ਪੈਟਰਨ ਦੇਖਿਆ, ਇਟ ਇਜ਼ ਨੋਟ 100% ਸ਼ੋਰ ਸ਼ਾਰਟ ਥਿੰਗ। ਬਿਲਕੁਲ। ਉਹ ਤੁਹਾਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੀ ਕਿੱਦਾਂ ਇੰਟਰੋਡਿਊਸ ਕਰਦਾ, ਤੁਹਾਡੀ ਕਿੱਦਾਂ ਰਿਸਪੈਕਟ ਕਰਦਾ, ਕੀ ਗੱਲ ਕਰਦਾ, ਇਟਸ ਵੈਰੀ ਇੰਪੋਰਟੈਂਟ। ਐਂਡ ਆਲਸੋ ਵਿਦ ਫਾਈਨੈਂਸਿਸ, ਅਨਫੋਰਚੁਨੇਟਲੀ ਜਸਮਨ ਜੀ, ਲੋਕੀ ਮੈਨੂੰ ਕਈ ਵਾਰੀ ਪੁੱਛਦੇ ਕਿ ਵਾਈ ਆਰ ਯੂ ਆਲਵੇਜ਼ ਸੋ ਹੈਲਪ ਆਊਟ ਅਬਾਊਟ ਫਾਈਨੈਂਸਿਸ ਵੈਨ ਯੂ ਲਵ ਸਮਵਨ? ਪੈਸਾ ਡਜ਼ਨਟ ਮੈਟਰ। ਬਿਲਕੁਲ, ਇਟ ਡਜ਼ਨਟ ਮੈਟਰ। ਪਰ ਜਦੋਂ ਪਿਆਰ ਦੀ ਸੈਕਿੰਡ ਸਟੇਜ ਆਉਂਦੀ ਹੈ, ਜਿਹੜੀ ਘਰਸਤੀ ਚਲਾਨੀ ਹੈ, ਹਾਂਜੀ, ਅਨਫੋਰਚੁਨੇਟਲੀ ਉਹਦੇ ਚ ਪੈਸਾ ਲੱਗਦਾ। ਟਰੂ। ਸਿਰਫ ਆਈ ਲਵ ਯੂ ਕਹਿ ਕੇ ਜੇ ਸੇਫ ਵਾਲੇ ਵੂਲਵਰਸ ਵਾਲੇ ਤੁਹਾਨੂੰ ਰਾਸ਼ਨ ਦੇਣ ਲੱਗ ਪਏ, ਦੈਨ ਆਈ ਵੁੱਡ ਸੇ ਫਾਈਨੈਂਸਿਸ ਸ਼ੁੱਡ ਨਾਟ ਬੀ ਸੋਰਟਡ। ਟਰੂ। ਦੇਰ ਸ਼ੁੱਡ ਬੀ ਟ੍ਰਾਂਸਪੇਰੈਂਸੀ ਤੁਹਾਡੇ ਦੋਨਾਂ ਦੇ ਫਾਈਨੈਂਸਿਸ ਦੇ ਵਿੱਚ। ਹਾਂਜੀ। ਉਹ ਜਿਹੜਾ ਕਮਾ ਕੇ ਲਿਆ ਰਹੇ, ਤੁਸੀਂ ਜਿਹੜਾ ਕਮਾ ਕੇ ਲਿਆ ਰਹੇ ਹੋ, ਪੁੱਟ ਇਟ ਇਨ ਅ ਜੁਆਇੰਟ ਅਕਾਊਂਟ। ਜੀ। ਸਪੈਂਡ ਇਟ ਵਾਈਜ਼ਲੀ। ਜੀ। ਜੇ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ, ਆਈ ਵੁੱਡ ਸੇ ਕਿ ਐਵਰੀਥਿੰਗ ਇਜ਼ hopefully fine in the guy marrying you. ਜੀ। ਬਾਕੀ ਗਾਰੰਟੀ ਨਾਲ ਕਦੀ ਵੀ ਲਾਈਫ 'ਚ ਕੁਛ ਨਹੀਂ ਆਉਂਦਾ। ਜੀ। ਕਈ ਵਾਰੀ ਤੁਸੀਂ ਕਦੀ ਮਤਲਬ ਸੋਚ ਵੀ ਨਹੀਂ ਸਕਦੇ ਸਮਵਨ ਇਜ਼ ਡੂਇੰਗ ਐਵਰੀਥਿੰਗ ਰਾਈਟ ਬਾਏ ਦਾ ਬੁੱਕ। ਜੀ। ਤੇ ਤੁਹਾਨੂੰ ਸਾਲ ਇਨਟੂ ਦਾ ਮੈਰਿਜ ਸਮਝ ਆਉਂਦੀ ਹੈ ਕਿ ਸਿਰਫ PR ਲਈ ਸੀ, ਹੀ ਇਜ਼ ਚੇਂਜਡ। ਜੀ। ਸੋ ਦੇਰ ਇਜ਼ ਨੈਵਰ ਅ ਗਾਰੰਟੀ ਜਸਮਿਨ ਜੀ, ਟੂ ਫਾਈਂਡ ਆਊਟ ਇਫ ਦਾ ਗਾਏ ਇਜ਼ ਜੈਨੂਇਨ ਔਰ ਈਵਨ ਇਫ ਦਾ ਗਰਲ ਇਜ਼ ਜੈਨੂਇਨ। ਜੀ। ਤੇ ਕਈ ਵਾਰੀ ਅਸੀਂ ਏਦਾਂ ਦੇ ਕੇਸਿਸ ਵੀ ਦੇਖੇ ਨੇ ਜਿਹੜੇ ਜਿੱਥੇ ਲੋਕਾਂ ਨੇ ਸਿਰਫ ਪਿਆਰ ਕਰਕੇ ਵਿਆਹ ਕੀਤਾ ਹੈ, ਬਟ ਦੇ ਫੈਲ ਮੈਡਲੀ ਇਨ ਲਵ ਵਿਦ ਈਚ ਅਦਰ। ਐਂਡ ਐਗਜ਼ੈਕਟਲੀ, ਸੋ ਇਟ ਨੈਵਰ ਕਮਸ ਵਿਦ ਦੈਟ ਗਾਰੰਟੀ। ਆਈ ਵੁੱਡ ਸੇ ਜੇ ਤੁਹਾਡੇ ਮਨ 'ਚ ਕੋਈ ਡਾਊਟ ਹੈਗਾ ਤੇ ਲੁੱਕ ਆਊਟ ਫੋਰ ਦੀਸ ਸਾਈਨਸ। ਜੀ। ਮੇਕ ਸ਼ੋਰ ਦੈਟ ਯੂ ਆਰ 100% ਕੌਨਫੀਡੈਂਟ ਦੈਟ ਦ ਪਰਸਨ ਇਜ਼ ਇਨ ਲਵ ਵਿਦ ਯੂ। ਜੀ। ਐਂਡ ਦੈਨ ਓਨਲੀ ਯੂ ਕਮਿਟ ਟੂ ਮੈਰਿਜ। ਜੀ। ਇਟਸ ਵੈਰੀ ਇੰਪੋਰਟੈਂਟ, ਕਿਉਂਕਿ ਮੈਨੂੰ ਲੱਗ ਰਿਹਾ ਹੈ ਕਿ ਜਿਵੇਂ ਮਤਲਬ ਜਿਹੜਾ ਇਹਨਾਂ ਦਾ ਇੱਕ ਡਾਊਟ ਆ ਜੀ, ਕੋਈ ਵੀ ਵਿਆਹ ਹੁੰਦਾ ਆ, ਮੈਨੂੰ ਲੱਗਦਾ ਸਿਰਫ PR ਦੇ ਕਰਕੇ ਨਹੀਂ, ਨੋਰਮਲ 'ਚ ਵੀ ਕਦੀ ਕੋਈ ਵਿਆਹ ਹੁੰਦਾ ਨਾ, ਸਟਾਰਟਿੰਗ 'ਚ ਤਾਂ ਬੜਾ ਸਾਰਾ ਕੁਛ ਬੜਾ ਵਧੀਆ ਲੱਗਦਾ, ਚੰਗਾ ਲੱਗਦਾ, ਇੱਕ ਦੋ ਸਾਲ ਤਾਂ ਲੱਗਦੇ ਜਿੱਦਾਂ ਫਿਲਮੀ ਜੇ, ਹੈ ਨਾ। ਬਾਅਦ ਵਿੱਚ ਰਿਐਲਿਟੀ ਬਾਅਦ ਵਿੱਚ ਆਉਂਦੀ ਆ। ਹੁਣ ਜੇ
ਜਿੱਥੇ ਲਵ ਮੈਰਿਜ ਹੋਈ ਹੋਵੇ ਉੱਥੇ ਵੀ ਹਸਬੈਂਡ ਵਾਈਫ ਆਪਸ ਚ ਹੀ ਹੋਊਗੇ ਇੱਕ ਦੂਜੇ ਨੂੰ ਕੰਪਲੇਂਟ, ਪਹਿਲਾਂ ਤਾਂ ਇੱਦਾਂ ਸੀ ਪਹਿਲਾਂ ਹਨਾ, ਉਹ ਜ਼ਿਆਦਾ ਕੰਪਲੇਂਟਸ ਹੁੰਦੀਆਂ ਨੇ। ਫਿਰ ਇਸ ਵਾਰ ਮੈਨੂੰ ਲੱਗਦਾ ਕਿ ਇੱਥੇ ਵੀ ਇਹੀ ਚੀਜ਼ ਹੋਣੀ ਕਿ ਬਾਅਦ ਵਿੱਚ ਜਦੋਂ ਨੋਰਮਲ ਲਾਈਫ ਸ਼ੁਰੂ ਹੋ ਜਾਣੀ, ਉਹਨੇ ਕਹਿਣਾ ਅੱਛਾ ਤੂੰ ਤਾਂ ਪੀਆਰ ਦਾ ਕਰਕੇ ਵਿਆਹ ਕੀਤਾ ਸੀਗਾ, ਪਹਿਲਾਂ ਇੱਦਾਂ ਹੋ, ਇਟ ਕੁਡ ਹੈਪਨ, ਇਟ ਡਸ ਹੈਪਨ ਸਮਟਾਈਮਸ। ਹਾਂਜੀ, ਬਿਕਾਜ਼ ਉਹ ਪਤਾ ਤਾਨਾ ਜਿਹੜਾ ਪੀਆਰ ਦਾ ਪੈਂਦਾ ਹੈ, ਹਾਂਜੀ, ਉਹ ਇਸ ਕਰਕੇ ਨਹੀਂ ਪੈਂਦਾ ਬਿਕਾਜ਼ ਯੂ ਆਲਸੋ ਬਿਲੀਵ ਦੈਟ ਐਗਜੈਕਟਲੀ ਐਟ ਦੈਟ ਪੁਆਇੰਟ ਆਫ ਟਾਈਮ ਯੂ ਜਸਟ ਵਾਂਟ ਟੂ ਹਰਟ ਦਾ ਪਰਸਨ। ਹਾਂਜੀ, ਇਸ ਕਰਕੇ ਉਹ ਕਈ ਵਾਰੀ ਅਸੀਂ ਜੇ ਅਸੀਂ ਆਰਾਮ ਨਾਲ ਕਦੀ ਬੈਠ ਕੇ ਸੋਚੀਏ ਨਾ ਜਾਂ, ਹਾਂਜੀ, ਤੇ ਕਈ ਵਾਰੀ ਅਸੀਂ ਉਹ ਚੀਜ਼ਾਂ ਸਿਰਫ ਇਸ ਕਰਕੇ ਕਹਿੰਦੇ ਹਾਂ ਬਿਕਾਜ਼ ਤੂੰ ਮੈਨੂੰ ਹਰਟ ਕੀਤਾ ਨਾ, ਹੁਣ ਇਹ ਕਹਿ ਕੇ ਮੈਂ ਹਰਟ ਕਰਕੇ ਦੋ ਪੁਆਇੰਟ ਤੋਂ ਜ਼ਿਆਦਾ ਲੈ ਰਹੀ। ਬਿਲਕੁਲ, ਹਰਟ ਕਰਨਾ ਤੇ ਐਵਰੀਥਿੰਗ ਚੇਂਜਸ ਆਫਟਰ ਮੈਰਿਜ। ਜੀ, ਸਕਸੈਸਫੁਲ ਮੈਰਿਜ ਇਜ਼ ਦਾ ਵਨ ਦੈਟ ਐਕਸੈਪਟਸ ਦੋਸ ਚੇਂਜਸ ਕਿ ਇਹ ਚੇਂਜਸ ਹੋਣੇ ਲਾਜ਼ਮੀ ਹੋਣੀਆਂ ਨੇ। ਹਾਂਜੀ, ਹਸੀ ਦੀ ਗੱਲ ਹੈ, ਅਸੀਂ ਨਾ ਪਰਸੋਂ ਥੋੜੀ ਸਫਾਈ ਕਰ ਰਹੇ ਸੀ ਤੇ ਮੇਰੇ ਨਾ 10th ਕਲਾਸ ਦੇ ਉਹ ਜਿਹੜੇ ਨਹੀਂ ਹੁੰਦੇ ਸਕੂਲ ਫੋਟੋ, ਹਾਂਜੀ ਹਾਂਜੀ, ਉਹਦਾ ਨਹੀਂ ਨਿਕਲੀ, 12th ਦੀ ਸ਼ਾਇਦ ਸੀ, ਤੇ ਨਾ ਉਹਦੇ ਵਿੱਚ ਮੇਰੀ ਡੋਟਰ ਕਹਿੰਦੀ ਹੈ ਮੰਮਾ ਇਸ ਦਿਸ ਯੂ, ਤੇ ਪਾਪਾ ਹੱਸ ਰਹੇ ਕਹਿੰਦੇ ਹਾਂ ਇਹਦੇ ਨਾਲ ਹੀ ਮੈਂ ਵਿਆਹ ਕੀਤਾ ਸੀ, ਹੁਣ ਦੇਖ ਰਿਆਲਿਟੀ ਆਫ ਲਾਈਫ। ਇਸ ਕਰਕੇ ਸਾਡੇ ਸ਼ੋਅ ਦਾ ਨਾਮ ਹੈ ਰਿਆਲਿਟੀ ਆਫ ਲਾਈਫ। ਆਈ ਐਮ ਨੋ ਲੋਂਗਰ ਦੈਟ 16-18 ਈਅਰ ਓਲਡ ਗਰਲ, ਆਈ ਵਿਲ ਚੇਂਜ, ਮਾਈ ਸਿਚੁਏਸ਼ਨ ਚੇਂਜ, ਪਰ ਵਿਆਹ ਹੋਏ, ਪੇਰੈਂਟਸ ਦਾ ਰਿਲੇਸ਼ਨਸ਼ਿਪ ਹੋਏ, ਕੋਈ ਵੀ ਰਿਲੇਸ਼ਨਸ਼ਿਪ ਹੋਏ, ਚੇਂਜਸ ਵਿਲ ਆਲਵੇਜ਼ ਆਕਰ। ਜੀ, ਰਿਲੇਸ਼ਨਸ਼ਿਪ ਵਾਈਜ਼ ਓਨਲੀ ਦੈਟ ਇਜ਼ ਸਕਸੈਸਫੁਲ ਹੂ ਐਕਸੈਪਟਸ ਦੋਜ਼ ਰਿਲੇਸ਼ਨ ਚੇਂਜਸ ਵਿਦ ਅ ਬਿਟ ਆਫ ਸਾਲਟ, ਪਿੰਚ ਆਫ ਸਾਲਟ। ਜੀ, ਲੜੋ ਨਾ, ਮੁਸਕੁਰਾਓ, ਹਾਂਜੀ, ਸਿੰਗਲਾ ਸਾਹਿਬ ਨੂੰ ਕਹੋ ਚਾਹ ਪਿਲਾਓ। ਵੈਸੇ ਨਾ ਸਾਰੇ ਸਰੋਤੇ ਸੋਚਦੇ ਹੋਣੇ ਕਿ ਮੈਂ ਕਿੰਨੀ ਚਾਹ ਪੀਨੀ ਹੈ, ਪਰ ਸ਼ਾਮ ਦਾ ਇੱਕ ਕੱਪ ਆਪਣੇ ਪਾਰਟਨਰ ਦੇ ਨਾਲ ਜ਼ਰੂਰ, ਇੱਕ ਕੱਪ ਕਾਫੀ ਹੈ, ਇੱਕ ਕੱਪ ਚਾਹ ਸ਼ਾਂਤੀ ਨਾਲ 5 ਮਿੰਟ ਬਹਿ ਕੇ ਜ਼ਰੂਰ ਪੀਣਾ ਚਾਹੀਦਾ। ਬਿਲਕੁਲ, ਕਹਿੰਦੇ ਨਾ ਲੋਕਾਂ ਦੇ ਵੱਡੇ ਵੱਡੇ ਮਸਲੇ ਵੀ ਕਈ ਵਾਰੀ ਕੱਪ ਆਫ ਟੀ ਉਹ ਕੱਪ ਆਫ ਕਾਫੀ ਦੇ ਉੱਤੇ ਸੋਲਵ ਹੋ ਜਾਂਦੇ। ਹਾਂਜੀ, ਤੇ ਸਪੈਸ਼ਲੀ ਉਹ ਵੀ ਜੇ ਹਸਬੈਂਡ ਨੇ ਬਣਾਈ ਹੋਵੇ ਤਾਂ, ਅਦਰਕ ਲਾਚੀ ਪਾ ਕੇ ਨਹੀਂ, ਬਟ ਆਨੈਸਟਲੀ ਉਸ ਨੋਟ ਮੈਂ ਸਾਰੇ ਨੂੰ ਕਹਾਂਗੀ, ਹੱਸਦੇ ਰਹੋ, ਮੁਸਕੁਰਾਉਂਦੇ ਰਹੋ, ਚਾਹ ਪੀਂਦੇ ਰਹੋ, ਤੇ ਆਪਣੇ ਆਲੇ ਦੁਆਲੇ ਵਾਲੇ ਰਿਸ਼ਤਿਆਂ ਨੂੰ ਸੈਲੀਬ੍ਰੇਟ ਕਰਦੇ ਰਹੋ। ਲਾਈਫ ਬਹੁਤ ਛੋਟੀ ਹੈ। ਬਿਲਕੁਲ, ਸੋ ਜਿਹੜਾ ਨਿਕਲ ਗਿਆ ਟਾਈਮ ਉਹ ਨਿਕਲ ਗਿਆ, ਅੱਗੇ ਆਉਣ ਵਾਲਾ ਕੁਛ ਗਾਰੰਟੀ ਨਹੀਂ ਹੈ। ਜੀ ਬਿਲਕੁਲ, ਤੇ ਤੁਹਾਨੂੰ ਸ਼ਾਇਦ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ। ਆਈ ਡੋਂਟ ਨੋ ਕਿ ਇਸ ਸਵਾਲ ਦਾ ਜਵਾਬ ਕਿੱਦਾਂ ਦਿੱਤਾ ਜਾਏ, ਕਿਉਂਕਿ ਇਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਪਹਿਲਾਂ ਹੀ ਦੇਖ ਲਓ, ਜਿਹੜੀਆਂ ਸਪੈਸ਼ਲੀ ਦੀਪਿਕਾ ਜੀ ਨੇ ਦੱਸਿਆ ਹੈ ਕਿ ਉਹ ਦੇਖ ਲਓ ਕਿ ਉਹ ਜ਼ਿਆਦਾ ਸਿਕਰੇਟਿਵ ਤਾਂ ਨਹੀਂ ਆ ਜਾਂ ਫੈਮਿਲੀ ਨਾਲ ਤੁਹਾਡੇ ਕਿੱਦਾਂ, ਬਟ ਬਾਅਦ ਵਿੱਚ ਲਾਈਫ ਹਰ ਇੱਕ ਦੀ ਹੀ ਚੇਂਜ ਹੁੰਦੀ ਹੈ। ਬਿਲਕੁਲ, ਇਹਦੇ ਵਿੱਚ ਕੋਈ ਵੀ ਉਹ ਗਾਰੰਟੀ ਨਹੀਂ ਆ ਕਿ ਤੁਹਾਡੀ ਲਾਈਫ ਵਿਆਹ ਤੋਂ ਬਾਅਦ ਵੀ ਉਹੀ ਰਹੇਗੀ ਕਿ ਜਿਹੜੀ ਹੁਣ ਚੱਲਦੀ ਆ, ਤੇ ਉਹ ਇਹ ਨਹੀਂ ਹੋਏਗਾ ਕਿ ਪੀਆਰ ਹੈ, ਉਹ ਕੋਈ ਵੀ ਰੀਜ਼ਨ ਹੋ ਸਕਦਾ। ਤੇ ਬਿਲਕੁਲ ਇਸੇ ਕਰਕੇ ਅਸੀਂ ਜ਼ਿੰਦਗੀ ਦੀਆਂ ਛੋਟੀਆਂ ਛੋਟੀਆਂ ਗੱਲਾਂ ਕਰਦੇ ਰਹਿੰਦੇ ਹਾਂ, ਤੇ ਜੇ ਤੁਹਾਡੇ ਕੋਲ ਵੀ ਕੋਈ ਸਵਾਲ ਹੁੰਦੇ ਨੇ ਤੇ ਤੁਸੀਂ ਆਪਣੇ ਸਵਾਲ ਭੇਜ ਸਕਦੇ ਹੋ। ਅਸੀਂ ਬਿਲਕੁਲ ਪ੍ਰਾਈਵੇਸੀ ਦਾ ਬਿਲਕੁਲ ਖਿਆਲ ਰੱਖਦੇ ਹਾਂ, ਕੋਈ ਵੀ ਕਦੀ ਵੀ ਤੁਹਾਡਾ ਨਾਮ ਡਿਸਕਲੋਜ਼ ਨਹੀਂ ਕਰਦੇ, ਤੇ ਤੁਸੀਂ ਈਮੇਲ ਵੀ ਕਰ ਸਕਦੇ ਹੋ ਦੀਪਿਕਾ ਜੀ ਨੂੰ। ਦੀਪਿਕਾ ਜੀ, ਆਪਣੀ ਈਮੇਲ ਰਿਪੀਟ ਕਰ ਦਿਓ। ਜੀ, ਮੇਰੀ ਈਮੇਲ ਹੈਗੀ ਹੈ info@powerfulmind.com.au। ਤੇ ਜੈਸਮਿਨ ਜੀ, ਕਈ ਵਾਰੀ ਤੁਹਾਨੂੰ ਇੱਥੇ ਸਵਾਲ ਆਏ ਨੇ, ਕਈ ਵਾਰੀ ਕੋਈ ਸਰੋਤੇ ਗੱਲ ਕਰਨਾ ਚਾਹੁੰਦੇ ਮੇਰੇ ਨਾਲ, ਹਾਂਜੀ, ਤੇ ਤੁਹਾਨੂੰ ਰੇਡੀਓ ਹਾਂਜੀ ਫੋਨ ਲਾ ਲੈਣ, ਐਂਡ ਦੈਨ ਯੂ ਕੈਨ ਗਿਵ ਆਊਟ ਮਾਈ ਨੰਬਰ, ਵਟ ਐਵਰ ਵੇ ਆਈ ਕੈਨ ਬੀ ਅ ਹੈਲਪ ਆਈ ਵਿਲ ਹੈਲਪ, ਇਫ ਆਈ ਕਾਂਟ ਹੈਲਪ ਆਈ ਵਿਲ ਸੈਂਡ ਯੂ ਟੂ ਸਮਵਨ ਹੂ ਕੈਨ ਹੈਲਪ। ਜੀ ਬਿਲਕੁਲ, ਤੇ ਜੇ ਤੁਸੀਂ ਦੀਪਿਕਾ ਜੀ ਨਾਲ ਗੱਲ ਕਰਨਾ ਚਾਹੁੰਦੇ ਹੋ, ਮੈਂ ਦੁਬਾਰਾ ਰਿਪੀਟ ਕਰਦੇ ਨੇ, ਤੁਸੀਂ ਸਾਨੂੰ ਇੱਥੇ ਫੋਨ ਕਰਕੇ ਜਾਂ ਮੈਸੇਜ ਕਰਕੇ ਆਪਣਾ ਨੰਬਰ ਦੇ ਸਕਦੇ ਹੋ, ਤੇ ਅਸੀਂ ਤੁਹਾਡਾ ਨੰਬਰ ਦੀਪਿਕਾ ਜੀ ਤੱਕ ਪਹੁੰਚਾ ਦੇਵਾਂਗੇ, ਤੇ ਤੁਹਾਨੂੰ ਖੁਦ ਕਾਲ ਕਰ ਲੈਣਗੇ। ਕਦੀ ਵੀ ਤੁਸੀਂ ਆਪਣੀ ਜ਼ਿੰਦਗੀ ਚ ਕਦੀ ਵੀ ਆਉਣੇ, ਦੀਪਿਕਾ ਜੀ ਮੈਂ ਰੀਸੈਂਟਲੀ ਨਾ, ਮੈਂ ਕੁਇਕਲੀ ਇੱਕ ਨੋਟ ਤੇ ਫਿਨਿਸ਼ ਕਰਦੀ ਹਾਂ, ਮੈਂ ਰੀਸੈਂਟਲੀ ਨਾ ਮੈਂ ਦੇਖ ਰਹੀ ਪੋਜ਼ਿਟਿਵ, ਹੈ ਨਾ, ਕਈ ਵਾਰੀ ਤੁਸੀਂ ਪੋਜ਼ਿਟਿਵ ਉਹ ਸਪੀਚ ਸੁਣਦੇ ਹੋ, ਹੈ ਨਾ, ਉਹਦੇ ਵਿੱਚ ਮੈਂ 5 ਸੈਕਿੰਡ, ਅਸੀਂ ਹਮੇਸ਼ਾ ਕਹਿੰਦੇ ਕਿ 6 ਸੈਕਿੰਡ ਹੁੰਦੇ ਆ ਜਿਹੜੇ ਤੁਹਾਡੇ ਮਾਇੰਡ ਚੇਂਜ ਕਰ, 5 ਸੈਕਿੰਡ ਦਾ ਰੂਲ ਮੈਂ ਬੜਾ ਫੋਲੋ ਕੀਤਾ। 5 ਸੈਕਿੰਡ ਹਰ ਇੱਕ ਚੀਜ਼ ਨਾ ਤੁਹਾਡੀ ਜ਼ਿੰਦਗੀ ਨੂੰ ਚੇਂਜ ਕਰਨ ਲਈ 5 ਸੈਕਿੰਡ ਹੁੰਦੇ ਆ ਬਸ। ਬਿਲਕੁਲ ਬਿਲਕੁਲ, ਬਸ ਮੌਕਾ ਆਉਂਦਾ ਹੈ, ਜਿੰਨੇ ਕਈ ਵਾਰੀ ਉਹ ਮੌਕਾ ਫੜ ਲਿਆ ਤੇ ਚੇਂਜ ਕਰ ਲਿਆ, ਹਾਂਜੀ, it will be a different experience. Exactly. I met Sister Shivani over the weekend on Saturday. Oh, great. And I had the great honor of interviewing her, talking to her. Amazing. Jasmine ji, ona nal gal karke I really realized. Exactly. We think a lot. Ji. Jehda meditation karke us level te pahunch gaya na. Haan ji. ਵਾਰੇ ਨਿਆਰੇ ਨੇ, ਐਗਜੈਕਟਲੀ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਚਾਹ ਦੇ ਉੱਤੇ ਮੈਡੀਟੇਟ ਕਰਕੇ। ਜੀ ਬਿਲਕੁਲ, ਤੇ ਚਲੋ ਹੁਣ ਅਸੀਂ ਲੈਂਦੇ ਹਾਂ ਇਜਾਜ਼ਤ, ਤੇ ਹੋਪਫੁਲੀ ਕਿ ਤੁਹਾਨੂੰ ਸਾਰਿਆਂ ਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਿਆ ਹੋਏਗਾ, ਤੇ ਆਪਣੇ ਸਵਾਲ ਆਪਣੇ ਭੇਜਦੇ ਰਿਹਾ ਕਰੋ, ਨਾਲ ਨਾਲ ਆਪਣੀ ਫੀਡਬੈਕ ਵੀ ਦਿੰਦੇ ਰਿਹਾ ਕਰੋ, ਤੇ ਹੁਣ ਅਸੀਂ ਲੈਂਦੇ ਹਾਂ ਇਜਾਜ਼ਤ, ਤੇ ਫਿਰ ਮਿਲਾਂਗੇ ਤੁਹਾਨੂੰ ਅਗਲੇ ਬੁੱਧਵਾਰ ਸ਼ਾਮ ਨੂੰ 7 ਵਜੇ। ਜੀ, ਸ਼ਬਾ ਖੈਰ। ਇਹ ਹੈ ਆਸਟ੍ਰੇਲੀਆ ਦਾ ਨੰਬਰ 1 ਰੇਡੀਓ ਸਟੇਸ਼ਨ, ਰੇਡੀਓ ਹਾਂਜੀ।